हेलो एवरीवन, गुड मॉर्निंग, सत श्री अकाल, आदाब, नमस्ते सारियां नूं। ते टाइम हो चुका सीगा दोपहर दा, अज 2 बजे दा। ते अज मैं व्लॉग दी शुरुआत कीती सीगी दोपहर दे 2 बजे, क्योंकि मॉर्निंग टाइम जिहड़ा सीगा कि ओह पिछला जिहड़ा व्लॉग सीगा आपां ओहदी एंडिंग कीती सीगी। ते हुण आपां दोपहर तों व्लॉग दी शुरुआत कर लैंदे आं। ते जिवें कि तुसीं देख रहे कि मैं चाह बना के हटी सीगी, ते हुण जरूर कि ड्यूटी जाण दा टाइम हो चुका सीगा। हसबैंड ने जाणा सीगा ड्यूटी, ते मैं उहनां दी पूरी ड्यूटी दी जिहड़ी कि जो भी कपड़े वगैरह प्रेस करके रखने से सारा तैयारी करनी पई सीगी। ते गाइस, वीडियो विच अगे वधण तों पहलां प्लीज़, जिन्हां ने भी अजे तक अपने चैनल नूं सबसक्राइब नहीं कीता, सब तों पहलां इत्थे वीडियो नूं इत्थे करो पाउस, ते चैनल नूं जरूर करो सबसक्राइब। वीडियो नूं लाइक करके जरूर जाया करो, कमेंट करके भी अपना प्यारा जिहा रिव्यू जरूर दिया करो कि तुहानूं अपनियां वीडियोज़ किवें दीआं लगियां ने। ते बाकी गाइस, घर के काम तो तुहानूं पता ही है, सारा दिन मुकदे ही नहीं आ, जो आप शुरू तो नहीं आ शाम तक, बस घर के काम जिहड़े चलते ही रहिंदे ने। कभी कुछ कर लो, कभी कुछ कर लो, बस एवें ही दिन जिहड़ा वा सारा दिन निकल जाता है। तो वैसे भी मैं थोड़ा जिहा टाइम ही रैसट करती हूँ, 11 बजे तो 12 बजे तक या 1 बजे तक का मेरा जिहड़ा टाइम हुंदा है वह फ्री दा हुंदा है। उस तो बाद जिहड़ा मेरा सारा टाइम हुंदा है बस एवें ही, कभी घर के कोई काम कर लो, कभी कुछ कर लो, कुछ मैं पता छोटे छोटे जिहड़े काम आ उही नहीं खत्म हुंदे। ते बस इतने हुण मैं लगी सी कि कपड़े प्रेस करन वास्ते, ते कपड़े प्रेस करके फिर आपां तुहानूं मिलदे हां अगे। गुड आफ्टरनून एवरीवन, ते शुरुआत कर लिया अपना अज्ज दे व्लॉग दी। टाइम हो चुका सीगा 2:30 दा, ते आपां व्लॉग दी शुरुआत कर लिया। ते जिदा कि तुसीं देख चुके सीगे, चाह आपां बना लिया जगरूप जी, प्रभवी स्कूल तो आने वाला वा, बस हुणे ही आई जाएगा थोड़ी देर तक। ते इधर देखो मैं तुहानूं दिखाउंदी, सनोई वेखो किद्दां लम्मे पई घूमण, इधर दी नहीं वधिया आउंदा पिया, इधर ही दिखाउंदी इधर सनोई, बैक कैमरा करके दिखाउंदी गेट दे ऐ पई है कि जिवें बस मैं किसी नूं अंदर जां बाहर आउण नहीं देना, ऐ पूरा गेट दरवाजा मार लेके बैठी हुई इत्थे। सनोई की करदी पई आ, उठ इत्थों, सनोई उठ, सनोई की कर लिया, ए किद्दां पई आ। सनोई ना एक्चुअली अज साडे नाल रुसी आ, क्योंकि असीं ना इहनूं कल सवेर कल शाम दा ना इहनूं बन्न के रखिया, क्योंकि बहुत तंग परेशान बहुत कर रही। मैं तुहानूं दिखाउंदी हाँ, एक तो वेखो प्लांट्स की सारे इहनूं डंड लाई जांदी पई, सारे प्लांट्स की इत्थे आ जिहड़े आ ना इहनां नूं खा खा के तोड़ तोड़ के सुट्टी जांदी, इधरों भी तो उधरों भी। वेखो इहने किन्ना इहने खराब कीते पए आ, इधर देखो आ भी सवेरे इन्नी वधिया दुपहर पुट्टी पूरी नीचे तक लमकदी पई सीगी, ते इन्ने सारी जिहड़ी आ ना इहने मूँह दे नाल टुक टुक के नीचे कर सुट दित्ती सीगी। ते इस करके अहीं एक उपर छत दे चल जांदी आ, ते इस करके इहनूं अहीं बन्निया वा, ते बन्नण दे नाल इह आ कि थोड़ा जिहा इह फिर सही रहिंदी आ, नहीं ते उपरों या अपनी छत ते चढ़ के दूसरे बन्ने होर किसे दे घर तक दी छत तक पहुँच जांदी आ, ते इस करके सानूं इहनूं बन्नणा पैंदा। पर चंगा ते नहीं लगदा इहनूं बन्नणा, बट इह थोड़ा सानूं परेशान करदी आ कि तुहानूं पता असीं दोनों हैंडीकैप्ड हैं, तो अं दोवें बाद फट के किदा लै गई उपरों छत तो फिर आँदी भी नहीं, आवाज़ा मारते रही तो आँदी नहीं आ, तो इस करके सानू बनना पैंदा वा। तो वैसे दुख तो बहुत हों क्यों बन के रखी, पर फिर भी जो सू तंग करती है तो फिर सानू थोड़ा जहा स्ट्रिक्ट होना पैंता। कहते ना बच्चे लिए कोई बच्चा अगर परेशानी हटदा नहीं, बच्चा शैतानी करता तो उन्होंने डांटना ही पैंता, तो इस करके उ हिसाब ए वा। तो हम आप खोलिए गेट, क्योंकि प्रभ आने वाला स्कूल तो, इस करके गेट मैं खोल दिनी, बस तू घर आ जाने, कुंडा खोल दिता। जगरूप किन्ना का टाइम आ, है टाइम तो लगू वो तो मैनू पता, पर जल्दी करो थोड़ा जहा,
ਤੇ ਹੁਣ ਨਾ ਮੌਸਮ ਬਹੁਤ ਵਧੀਆ ਹੁੰਦਾ ਜਾਂਦਾ, ਦਿਨੋ ਦਿਨ ਠੰਡ ਜੀ ਵਾਲਾ ਮੌਸਮ ਹੁੰਦਾ ਜਾਂਦਾ ਵਾ। ਬਾਹਰ ਧੁੱਪ ਬਹੁਤ ਘੱਟ ਹੀ ਲੱਗਦੀ। ਸਨੋਈ ਰਸਤਾ ਛੱਡ, ਲੰਘਣ ਦੇ ਮੈਨੂੰ ਸਨੋਈ, ਚੱਲ ਅੰਦਰ, ਇੱਧਰ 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 ਇੱਧਰ। ਚਲੋ ਵੈਰੀ ਗੁੱਡ ਵੈਰੀ ਗੁੱਡ, ਸਿਆਣੀ ਹੋ ਗਈ ਆ, ਇੱਧਰੋਂ ਜਾ। ਫਿਰ ਵੇਲਾ ਮੇਰੇ ਅੱਗੇ ਅੱਗੇ ਪੈਰਾਂ 'ਤੇ ਰਹਿੰਦੀ ਆ। ਅਤੇ ਚਲੋ ਜੀ ਹੁਣ ਆਪਾਂ ਬੈਠਦੇ ਹਾਂ, ਬੈਠ ਕੇ ਚਾਹ ਇੰਜੋਏ ਕਰਦੇ ਹਾਂ ਆਪਣੀ ਇੱਥੇ ਪ੍ਰਾਪਤੀ, ਵੇਟ ਕਰਦੇ ਹਾਂ, ਵੇਖਦੇ ਹਾਂ ਕਦੋਂ ਆਉਂਦਾ ਵਾ ਪ੍ਰਭ। ਅਤੇ ਬਾਕੀ ਫਿਰ ਮੇਰਾ ਵੇਖੋ, ਮੈਂ ਇੰਨਾ ਕਿ ਉੱਥੋਂ ਤੱਕ ਚੱਲ ਕੇ ਤੁਹਾਡੇ ਲਈ ਵਲੌਗ ਬਣਾ ਕੇ ਲੈ ਕੇ ਆਈ ਹਾਂ, ਅਤੇ ਬਸ ਉਹਨੇ 'ਚ ਮੈਨੂੰ ਪੂਰਾ ਸਾਹ ਚੜ ਗਿਆ ਹੈ, ਅਤੇ ਮੇਰੀ ਇਹ ਹਾਰਟ ਬੀਟ ਤੁਸੀਂ ਵੇਖ ਸਕਦੇ ਜੀ ਪੂਰੀ ਤੇਜ਼ ਹੋ ਗਈ ਆ। ਅਤੇ ਸਨੋਈ ਦਾ ਤੁਹਾਨੂੰ ਜਿਹੜਾ ਕਿੱਸਾ ਮੈਂ ਦੱਸਿਆ ਵਾ, ਅਤੇ ਵੈਸੇ ਪਤਾ ਕੀ, ਇੱਕ ਮਿੰਟ ਹੋਲਡ, ਹਾਂ ਹੁਣ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ, ਰੁਕ ਜਾਓ। ਹਾਂਜੀ ਹੁਣ ਵੈਸੇ ਤੁਹਾਨੂੰ ਪਤਾ ਹੀ ਆ, ਵੈਸੇ ਇੱਕ ਜਾਨਵਰ ਨੂੰ ਬੰਨ੍ਹ ਕੇ ਰੱਖਣਾ ਕੋਈ ਵਧੀਆ ਗੱਲ ਨਹੀਂ ਹੈਗੀ, ਬਟ ਫਿਰ ਵੀ ਮੈਨੂੰ ਵੀ ਬਹੁਤ ਅੰਦਰੋਂ ਫੀਲ ਹੁੰਦਾ ਹੈ ਕਿ ਕਿਉਂ ਵਿਚਾਰੀ ਨੂੰ ਐਵੇਂ ਬੰਨ੍ਹ ਕੇ ਰੱਖਣਾ ਕਿਉਂ। ਅਤੇ ਪਰ ਇਹ ਨਾ ਸਾਨੂੰ ਬਹੁਤ ਪਰੇਸ਼ਾਨ ਇਸ ਕਰਕੇ ਇੱਦਾਂ ਕਰਦੀ ਆ ਕਿ ਪਰੇਸ਼ਾਨ ਇਹ ਆ ਕਿ ਸਾਡੇ ਨਾ ਸਾਡੇ ਤੋਂ ਇਹਦੇ ਪਿੱਛੇ ਜਾਇਆ ਨਹੀਂ ਜਾਂਦਾ ਛੱਤ 'ਤੇ, ਅਤੇ ਇਹ ਨਾ ਛੱਤ 'ਤੇ ਚੜ੍ਹ ਜਾਂਦੀ, ਛੱਤ ਤੋਂ ਚੜ੍ਹ ਕੇ ਫਿਰ ਹੋਰ ਕਿਸੇ ਦਾ ਘਰ ਆ ਪਿੱਛੇ, ਉਹਨਾਂ ਦੀ ਛੱਤ 'ਤੇ ਵੀ ਚੜ੍ਹ ਜਾਂਦੀ ਆ ਭੱਜ ਕੇ ਜਾ ਕੇ। ਅਤੇ ਤੁਹਾਨੂੰ ਪਤਾ ਕਿ ਰੱਬ ਘਰੇ ਹੋਵੇ ਅਤੇ ਉਹ ਇਹਨੂੰ ਫੜ ਲਿਆਉਂਦਾ ਵਾ, ਅਤੇ ਅਸੀਂ ਦੋਵੇਂ ਜਾਣੇ ਇਹਦੇ ਪਿੱਛੇ ਪਿੱਛੇ ਇੰਨੀ ਦੂਰ ਤੱਕ ਜਾ ਨਹੀਂ ਸਕਦੇ, ਕਿਉਂਕਿ ਪਹਿਲਾਂ ਹੀ ਔਖੇ ਹੋ ਕੇ ਉੱਪਰ ਕੋਠੇ 'ਤੇ ਚੜਾਂਗੇ, ਕੋਠੇ ਤੋਂ ਫਿਰ ਅਗਲੇ ਦੇ ਕੋਠੇ ਤੱਕ ਜਾ ਕੇ ਇਹਨੂੰ ਆਵਾਜ਼ਾਂ ਮਾਰਾਂਗੇ, ਅਤੇ ਇਸ ਕਰਕੇ ਫਿਰ ਸਾਨੂੰ ਇਹ ਹੁੰਦਾ ਹੈ ਕਿ ਅਸੀਂ ਇਹਨੂੰ ਬੰਨ੍ਹ ਕੇ ਰੱਖੀਏ, ਅਤੇ ਉਹੀ ਸਾਡੇ ਲਈ ਬੈਟਰ ਆ। ਅਤੇ ਬਾਅਦ ਵਿੱਚ ਜੋ ਕਿਉਂਕਿ ਹਨਾ ਕੋਈ ਇਹਨੂੰ ਫੜ ਕੇ ਲੈ ਗਿਆ, ਅਤੇ ਬਾਅਦ ਵਿੱਚ ਕਿੰਨਾ ਤਕਲੀਫ ਹੋ ਗਈ ਜਾਂ ਇਹਨੂੰ ਕੋਈ ਸੱਟ ਵਗੈਰਾ ਲੱਗ ਗਈ, ਅਤੇ ਫਿਰ ਅਸੀਂ ਇਹਨੂੰ ਕਿੱਦਾਂ ਸੰਭਾਲਾਂਗੇ, ਅਤੇ ਇਸ ਕਰਕੇ ਸਾਨੂੰ ਇਹਨੂੰ ਥੋੜ੍ਹਾ ਬੰਨ੍ਹ ਕੇ ਰੱਖਣਾ ਪੈਂਦਾ ਹੈ, ਅਦਰਵਾਈਜ਼ ਸਾਡਾ ਕੋਈ ਦਿਲ ਨਹੀਂ ਕਰਦਾ ਕਿ ਇਹਨੂੰ ਬੰਨ੍ਹ ਕੇ ਰੱਖੀਏ। ਅਤੇ ਬਾਕੀ ਗਾਈਸ ਜੋ ਆਜ਼ਾਦੀ ਦੇ ਵਿੱਚ ਜੋ ਹਨਾ ਫੀਲਿੰਗ ਹੁੰਦੀ ਉਸ, ਆਪਾਂ ਨੂੰ ਪਤਾ ਕਿ ਆਜ਼ਾਦ ਰਹਿਣਾ ਹਰ ਇੱਕ ਇਨਸਾਨ ਨੂੰ, ਹਰ ਇੱਕ ਐਨੀਮਲ ਨੂੰ, ਸਭ ਨੂੰ ਆਜ਼ਾਦੀ ਚਾਹੀਦੀ ਆ, ਬਟ ਇਹਨੂੰ ਵੀ ਆਪਾਂ ਆਜ਼ਾਦੀ ਪੂਰੀ ਦਿਨ ਹੁਣ ਵੇਖੀਏ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਬਹੁਤ ਪਰੇਸ਼ਾਨ ਕਰਦੀ ਹੈ ਸਾਨੂੰ, ਜਿਹੜਾ ਤੁਸੀਂ ਦੱਸੋਗੇ ਕੀ ਇਲਾਜ ਕਰੀਏ। ਉਧਰ ਦੇਖੋ ਹੁਣ ਆਹ ਮੈਟ ਪਿਆ ਹੋਇਆ ਨਾ, ਉਹ ਦੇਖੋ, ਅਤੇ ਇਹਨਾਂ ਮੈਟ ਨੂੰ ਪੂਰਾ ਕੁਤਰਨ ਦੇ ਹੁਣ, ਜਿੰਨੀ ਦੇਰ ਤੱਕ ਮੈਨੂੰ ਦੌਕਾ ਨਾ ਮਾਰਿਆ ਉਨੀ ਦੇਰ ਤੱਕ ਇਹਨਾਂ ਸਨੋਈ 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 ਵੇਖੋ ਸੁਣਦੀ ਹੋਈ ਨਹੀਂ ਇੰਨੀ ਦੇਰ, ਤੈਨੂੰ ਨਾ ਥੱਪੜ ਪੈਣੇ ਸਨੋਈ ਮੇਰੇ ਕੋਲੋਂ, ਹਟ ਜਾ ਹਟ ਜਾ। ਇੱਦਾਂ ਨੇ ਇਹਨੇ ਬਹੁਤ ਪਰੇਸ਼ਾਨ ਕੀਤਾ ਸਾਡਾ ਨਾ, ਆਹ ਵੇਖੋ ਟੇਬਲ ਇਹਨੇ ਕਿੰਨਾ ਖਰਾਬ ਕਰ ਦਿੱਤਾ, ਅਤੇ ਕੀ ਕਰੇ ਹੁਣ, ਇਹਨੂੰ ਜਾਨਵਰ ਆ ਜਾਨਵਰ ਆ, ਇਹਨੂੰ ਆਖਿਆ ਵੀ ਕੁਝ ਨਹੀਂ ਜਾਂਦਾ, ਅਤੇ ਪਰ ਫਿਰ ਵੀ ਦਿਲ ਨੂੰ ਵੀ ਬੜਾ ਹੁੰਦਾ ਜਦੋਂ ਇਹਨੂੰ ਕੁਝ ਦਬਕਾ ਮਾਰ ਲਈਏ ਜਾਂ ਇੱਦਾਂ ਇਹਨੂੰ ਕੁਝ ਕਹਿ ਦਈਏ, ਡਾਂਟ ਲਈਏ, ਅਤੇ ਫਿਰ ਉਹ ਦਿਲ ਨੂੰ ਵੀ ਆਪਣੇ ਆਪ ਨੂੰ ਫੀਲ ਹੁੰਦਾ ਰਹੂਗਾ ਕਿ ਹਾਂ ਆਪਾਂ ਨੂੰ ਵਿਚਾਰੀ ਨੂੰ ਕਿਉਂ ਇੱਦਾਂ ਕੀਤਾ ਵਾ। ਅਤੇ ਪ੍ਰਭ ਤੇ ਥੋੜ੍ਹਾ ਜਿਹਾ ਇਹਨੂੰ ਇੱਕ ਲਾ ਵੀ ਦਿੰਦਾ ਵਾ, ਪਰ ਮੇਰਾ ਨਹੀਂ ਦਿਲ ਕਰਦਾ, ਮੈਂ ਤਾਂ ਪ੍ਰਭ ਵੀ ਜਦੋਂ ਕਿਤੇ ਇਹਨੂੰ ਥੋੜ੍ਹਾ ਦਬਕਾ ਮਾਰੂਗਾ ਜਾਂ ਕੁਛ ਮਾਰੂਗਾ, ਤਾਂ ਫਿਰ ਮੈਨੂੰ ਹੁੰਦਾ ਕਿ ਪ੍ਰਭ, ਮੈਂ ਪ੍ਰਭ ਨੂੰ ਕਹਿੰਦੀ ਨਹੀਂ ਬੇਟਾ ਅੱਜ ਮੈਂ ਤੁਹਾਨੂੰ ਅੱਜ ਤੱਕ ਨਹੀਂ ਨਾ ਮੈਂ ਤੁਹਾਨੂੰ ਕਦੀ ਵੀ ਦਬਕਾ ਮਾਰਿਆ ਜਾਂ ਤੁਹਾਡੇ ਕੋਈ ਥੱਪੜ ਮਾਰਿਆ, ਜੇ ਤੁਹਾਡੇ ਮੈਂ ਐਵੇਂ ਥੱਪੜ ਮਾਰਾਂ ਤਾਂ ਤੁਹਾਨੂੰ ਕਿਵੇਂ ਦਾ ਲੱਗੇ। ਅਤੇ ਇਸ ਕਰਕੇ ਮੈਂ ਪ੍ਰਭ ਨੂੰ ਵੀ ਉਹਨੂੰ ਸਨੋਈ ਨੂੰ ਕੁਝ ਨਹੀਂ ਕਹਿਣ ਦਿੰਦੀ, ਬਟ ਪ੍ਰਭ ਨੂੰ ਕਈ ਵਾਰ ਨਾ ਇਹਨੂੰ ਪ੍ਰਭ ਦਾ ਕਰਦਾ ਵੀ ਬਹੁਤ ਆ, ਅਤੇ ਇਹ ਵੀ ਕਰ ਪ੍ਰਭ ਦਾ ਕਰਦੀ ਬਹੁਤ ਆ, ਪਰ ਜਦੋਂ ਇੱਦਾਂ ਸਾਨੂੰ ਥੋੜ੍ਹਾ ਬਹੁਤ ਪਰੇਸ਼ਾਨ ਕਰਦੀ ਉਦੋਂ ਸਾਨੂੰ ਦੁੱਖ ਹੁੰਦਾ। ਅਤੇ ਚਲੋ ਜੀ ਆ ਜਿਹੀਆਂ ਗੱਲਾਂ ਬਾਤਾਂ ਛੱਡੋ, ਅਤੇ ਹੁਣ ਆਪਾਂ ਲੈ ਆਏ ਚਾਹ ਬਣਾ ਕੇ, ਅਤੇ ਚਾਹ ਆਪਾਂ ਪੀਂਦੇ ਹਾਂ, ਅਤੇ ਜਗਰੂਪ ਦੀ ਮੈਂ ਚਾਹ ਠੰਡੀ ਪਾ ਦਾਂ, ਅਤੇ ਪ੍ਰਭ 3 ਵੱਜ ਗਏ ਆ, ਪੂਰੇ 3:15 ਵਜੇ ਤੱਕ ਪ੍ਰਭ ਆ ਜਾਏਗਾ, ਅਤੇ ਜਗਰੂਪ ਦੀ ਡਿਊਟੀ ਜਿਵੇਂ ਕਿ ਹੋ ਗਈ ਆ ਨਾਈਟ ਦੀ, ਅਤੇ ਹੁਣ ਉਹ ਸ਼ਾਮ ਨੂੰ ਜਾਇਆ ਕਰਨਗੇ, ਅਤੇ ਸੁਬਾਹ ਘਰ ਆ ਜਾਇਆ ਕਰਨਗੇ। ਅਤੇ ਪਹਿਲਾਂ ਤੁਹਾਨੂੰ ਪਤਾ ਸੀਗਾ ਡੇ ਦੀ ਆ, ਅਤੇ ਇਹਦੇ ਵਿੱਚ ਪਰੇਸ਼ਾਨੀ ਬਹੁਤ ਆਉਂਦੀ ਹੁੰਦੀ ਸੀ, ਕਿਉਂਕਿ ਜਗਰੂਪ ਨੂੰ ਸਵੇਰ ਤੋਂ ਜਾਣਾ ਪੈਂਦਾ ਸੀ ਅਤੇ ਸ਼ਾਮ ਨੂੰ ਘਰ ਆਉਂਦੇ ਹੁੰਦੇ ਸੀ, ਅਤੇ ਇਸ ਕਰਕੇ ਘਰ ਦੇ ਬਹੁਤ ਸਾਰੇ ਕੰਮ ਸੀਗੇ ਜਿਹੜੇ ਜਗਰੂਪ ਦੇ ਸਿਰ 'ਤੇ ਹੁੰਦੇ ਸੀਗੇ, ਜਿਹੜੇ ਕਿ ਮੈਂ ਬਾਹਰ ਜਾ ਕੇ ਨਹੀਂ ਸੀਗੇ ਕਰ ਸਕਦੀ, ਜਗਰੂਪ ਹੀ ਕਰ ਸਕਦੇ ਸੀ, ਅਤੇ ਇਸ ਕਰਕੇ ਸਾਨੂੰ ਬਹੁਤ ਪਰੇਸ਼ਾਨੀ ਆਈ ਥੋੜ੍ਹਾ ਟਾਈਮ। ਅਤੇ ਹੁਣ ਚਲੋ ਥੋੜ੍ਹਾ ਜਿਹਾ ਹੋ ਗਿਆ ਕਿ ਆਪਾਂ ਈਜ਼ੀਲੀ ਹੁਣ ਜਗਰੂਪ ਜਿਹੜੇ ਕਿ ਆਪਣੇ ਘਰ ਦੇ ਕੰਮ ਨੇ ਉਹ ਕਰ ਸਕਣਗੇ, ਕਿਉਂਕਿ ਇਹਦੇ ਵਿੱਚ ਨਾ ਨਾਈਟ ਡਿਊਟੀ ਦੇ ਵਿੱਚ ਜਗਰੂਪ ਦੇ ਕੋਲ ਟਾਈਮ ਬਹੁਤ ਹੁੰਦਾ ਵਾ, ਅਤੇ ਇਸ ਕਰਕੇ ਫਿਰ ਉਹ ਈਜ਼ੀਲੀ ਆਪਣੇ ਸਾਰੇ ਘਰ ਦੇ ਕੰਮ ਜਿਹੜੇ ਉਹ ਨਿਪਟਾ ਦਿੰਦੇ ਹੁੰਦੇ, ਜਿਹੜੇ ਬਾਹਰ ਅੰਦਰ ਜਾਣ ਵਾਲੇ ਉਹਨਾਂ ਦੇ ਕੰਮ ਉਹ ਕਰ ਜਾਂਦੇ ਹੁੰਦੇ ਆ। ਅਤੇ ਅਦਰਵਾਈਜ਼ ਮੈਨੂੰ ਸਾਰਾ ਦਿਨ ਉਹਨਾਂ ਦੀ ਵੇਟ ਕਰਨੀ ਪੈਂਦੀ ਹੁੰਦੀ ਕਿ ਕਦੋਂ ਜਗਰੂਪ ਆਉਣ ਅਤੇ ਕਦੋਂ ਆਹ ਕੰਮ ਕਰਕੇ ਆਉਣ, ਕਦੋਂ ਆਉਣਗੇ, ਅਤੇ ਸ਼ਾਮ ਨੂੰ ਆਉਣਾ ਅਤੇ ਆਉਂਦਿਆਂ ਤੱਕ ਵੀ ਹਨੇਰਾ ਹੋ ਜਾਂਦਾ ਹੁੰਦਾ ਸੀਗਾ, ਅਤੇ ਇਸ ਕਰਕੇ ਫਿਰ ਮੈਨੂੰ ਥੋੜ੍ਹਾ ਜਿਹਾ ਸਾਨੂੰ ਘਰ 'ਚ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ। ਅਤੇ ਚਲੋ ਵੈਸੇ ਸਾਲ ਬਾਅਦ ਜਗਰੂਪ ਦੀ ਡਿਊਟੀ ਆਉਂਦੀ ਹੈ ਇਹਦੀ, ਬਾਕੀ ਮਤਲਬ ਕਿ ਸਾਰਾ ਸਾਲ ਹੀ ਜਿਹੜਾ ਵਾ ਕਿ ਨਾਈਟ ਦੀ ਰਹਿੰਦੀ ਆ। ਅਤੇ ਚਲੋ ਜੀ ਹੁਣ ਆਪਾਂ ਕਰਦੇ ਚਾਹ ਇੰਜੋਏ, ਅਤੇ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਤੱਕ, ਠੀਕ ਹੈ।